ਹੈਲੋ एवरीवन ਵੈਲਕਮ ਟੂ ਸਟੱਡੀ ਸ਼ੌਕਟਸ ਯੋਰ ਸਟੱਡੀ ਬਿਕਮਸ ਈਜ਼ੀਅਰ। ਹਾਂਜੀ, ਅਧੀਨ ਸੇਵਾਵਾਂ ਚੋਣ ਬੋਰਡ ਯਾਨੀ ਕਿ ਪੰਜਾਬ SSSB ਬੋਰਡ ਦੇ ਅੰਡਰ ਕਾਫੀ ਸਾਰੀਆਂ ਪੋਸਟਾਂ ਜਿਹੜੀਆਂ ਨਵੀਆਂ ਆਊਟ ਹੋਈਆਂ ਨੇ, ਜਿਨ੍ਹਾਂ ਪੋਸਟਾਂ ਦਾ ਵੇਟ ਜਿਹੜਾ ਕਾਫੀ ਟਾਈਮ ਤੋਂ ਚੱਲਦਾ ਹੈ। ਕਾਫੀ ਜਿਹੜੇ ਕੈਂਡੀਡੇਟ ਹੈ ਇਹਨਾਂ ਪੋਸਟਾਂ ਦੀ ਵੇਟ ਕਰਦੇ, ਤਾਂ ਫਾਈਨਲੀ ਪੋਸਟਾਂ ਜਿਹੜੀਆਂ ਆਊਟ ਹੋ ਚੁੱਕੀਆਂ ਨੇ। ਆਪਾਂ ਡਿਟੇਲ ਦੇ ਵਿੱਚ ਤੁਹਾਨੂੰ ਇਨਫੋਰਮੇਸ਼ਨ ਦੇਵਾਂਗੇ ਕਿ ਕਿਹੜੀਆਂ ਪੋਸਟਾਂ ਆਊਟ ਹੋਈਆਂ ਨੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਤੇ ਜਿਹੜੀ ਹੈਗੀ ਹੈ ਇਹ ਤੁਹਾਡੇ ਪਾਸ ਜਿਹੜੀ ਨੋਟਿਸ ਆ ਸ਼ੋ ਹੋ ਰਿਹਾ ਹੋਏਗਾ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਇਸ਼ਤਿਹਾਰ ਨੰਬਰ 09/2021 ਪੰਜਾਬ ਸਰਕਾਰ ਦੇ ਉਦਯੋਗ ਅਤੇ ਕਾਮਰਸ ਵਿਭਾਗ। ਹਾਂਜੀ, ਉਦਯੋਗ ਅਤੇ ਕਾਮਰਸ ਵਿਭਾਗ ਵਿੱਚ ਉੱਚ ਉਦਯੋਗਿਕ ਉન્નਤੀ ਅਫਸਰ ਦੀਆਂ 56, ਸੀਨੀਅਰ ਇੰਡਸਟਰੀਅਲ ਪ੍ਰਮੋਸ਼ਨ ਆਫਿਸਰ ਦੀਆਂ 56 ਪੋਸਟਾਂ ਆਊਟ ਹੋਈਆਂ ਨੇ। ਨਾਲ ਬਲਾਕ ਪੱਧਰ ਪ੍ਰਸਾਰ ਅਫਸਰ ਦੀਆਂ 61 ਪੋਸਟਾਂ, ਇਹ ਹੈਗੀਆਂ ਜੀ ਬਲੋਕ ਐਕਸਟੈਂਸ਼ਨ ਆਫਿਸਰ ਦੀਆਂ 61 ਪੋਸਟ। ਉਸ ਤੋਂ ਬਾਅਦ ਦਫ਼ਤਰ ਆਬਕਾਰੀ ਤੇ ਕਰ ਕਮਿਸ਼ਨਰ ਪੰਜਾਬ ਪਟਿਆਲਾ ਵਿੱਚ ਆਬਕਾਰੀ ਤੇ ਕਰ ਨਿਰੀਖਕ ਦੀਆਂ 51 ਅਸਾਮੀਆਂ। ਐਕਸਾਈਜ਼ ਇੰਸਪੈਕਟਰ ਦੀਆਂ 51 ਪੋਸਟ ਜਿਹੜੀਆਂ ਨੇ ਅਸਾਮੀਆਂ ਭਰਨ ਲਈ ਯੋਗ ਉਮੀਦਵਾਰਾਂ ਵੱਲੋਂ 21/5/2021 ਤੋਂ ਲੈ ਕੇ 15/6/2021 ਤੱਕ ਸ਼ਾਮ 5 ਵਜੇ ਤੱਕ ਬੋਰਡ ਦੀ ਵੈਬਸਾਈਟ ਤੇ ਆਨਲਾਈਨ ਬਿਨੇ ਪੱਤਰਾਂ ਦੀ ਮੰਗ ਕੀਤੀ ਜਾਂਦੀ ਹੈ। ਤਾਂ 21 ਤਰੀਕ ਤੋਂ ਲੈ ਕੇ 21 ਮਈ ਤੋਂ ਲੈ ਕੇ 15 ਜੂਨ ਤੱਕ ਜਿਹੜੀਆਂ ਭਰਨ ਦੀ ਇਸ਼ਤਿਹਾਰ ਜਿਹੜੇ ਨਿਕਲੇ ਆ ਜੀ। ਕਿਹੜੀ ਪੋਸਟ ਆਊਟ ਹੋਈਆਂ ਨੇ? ਸੀਨੀਅਰ ਇੰਡਸਟਰੀਅਲ ਪ੍ਰਮੋਸ਼ਨ ਆਫਿਸਰ ਦੀਆਂ 56 ਪੋਸਟਾਂ ਨੇ, ਬਲੋਕ ਐਕਸਟੈਂਸ਼ਨ ਆਫਿਸਰ ਦੀ 61 ਹੈ ਤੇ ਨਾਲ ਹੀ ਆਪਣੇ ਪਾਸ ਐਕਸਾਈਜ਼ ਇੰਸਪੈਕਟਰ ਦੀ 51 ਪੋਸਟਾਂ ਨੇ। ਇਹ ਪੋਸਟਾਂ ਜਿਹੜੀਆਂ ਨੇ ਬਹੁਤ ਹੀ ਜ਼ਿਆਦਾ ਜਿਹੜੀ ਇਹਨਾਂ ਦੀ ਵੇਟ ਚੱਲਦੀ ਹੈਗੀ, ਕਿਉਂਕਿ ਕੈਂਡੀਡੇਟਸ ਬਹੁਤ ਟਾਈਮ ਤੋਂ ਇਹਨਾਂ ਦੀ ਪ੍ਰੈਪਰੇਸ਼ਨ ਕਰਦੇ ਆ ਤੇ ਫਾਈਨਲੀ ਪੋਸਟ ਜਿਹੜੀਆਂ ਆਊਟ ਹੋ ਚੁੱਕੀਆਂ। ਟੋਟਲ ਜਿਹੜੀਆਂ ਹੈਗੇ ਨੇ ਜਿੱਥੇ 168 ਪੋਸਟ ਜਿਹੜੀ ਇੱਥੇ ਆਊਟ ਹੋਈਆਂ ਨੇ। ਇਹਨਾਂ ਅਸਾਮੀਆਂ ਸੰਬੰਧੀ ਵਿਸਥਾਰਪੂਰਵਕ ਸੂਚਨਾ ਜਿਵੇਂ ਕਿ ਵਿਦਿਅਕ ਯੋਗਤਾ, ਤਨਖਾਹ ਸਕੇਲ, ਉਮਰ ਸੀਮਾ ਆਦਿ ਅਧੀਨ ਸੇਵਾਵਾਂ ਚੋਣ ਬੋਰਡ ਦੀ ਆਫੀਸ਼ੀਅਲ ਵੈਬਸਾਈਟ ਤੇ ਉਪਲਬਧ ਹਨ। ਤਾਂ ਉੱਥੇ ਇਹ ਹਲੇ ਜਿਹੜਾ ਹੈ ਨੋਟੀਫਿਕੇਸ਼ਨ ਨਹੀਂ ਸ਼ੋ ਹੋਇਆ। ਜਿਵੇਂ ਹੀ ਡਿਟੇਲ ਨੋਟੀਫਿਕੇਸ਼ਨ ਆਉਂਦਾ ਆਪਾਂ ਤੁਹਾਨੂੰ ਇਸੇ ਚੈਨਲ ਤੇ ਉਸਦੀ ਡਿਟੇਲ ਇਨਫੋਰਮੇਸ਼ਨ ਪ੍ਰੋਵਾਈਡ ਕਰ ਦਾਂਗੇ। ਕਾਫੀ ਸਾਰੀਆਂ ਪੋਸਟਾਂ ਜਿਹੜੀ ਇੱਥੇ ਆਊਟ ਹੋਈਆਂ ਨੇ ਕਿ SSSB ਬੋਰਡ ਜਿਹੜਾ ਹੈ ਆਪਣਾ ਪੰਜਾਬ ਦਾ, ਉਹਦੇ ਅੰਡਰ ਨਿਕਲੀਆਂ ਨੇ। ਟੋਟਲ 168 ਪੋਸਟ ਨੇ, ਜਿਹਦੇ ਵਿੱਚੋਂ ਐਕਸਾਈਜ਼ ਇੰਸਪੈਕਟਰ ਦੀਆਂ 51 ਪੋਸਟ ਹੈ, ਬਲੋਕ ਐਕਸਟੈਂਸ਼ਨ ਆਫਿਸਰ ਦੀ 61 ਤੇ ਨਾਲ ਹੀ ਉੱਥੇ ਸੀਨੀਅਰ ਇੰਡਸਟਰੀਅਲ ਪ੍ਰਮੋਸ਼ਨ ਆਫਿਸਰ ਦੀ 56 ਪੋਸਟ ਹੈ। ਤਾਂ ਫਿਰ ਅੱਛੇ ਇਹਦੇ ਵਿੱਚ ਜਿਹੜੀ ਗ੍ਰੈਜੂਏਸ਼ਨ ਜਿਹੜੀ ਮੋਸਟਲੀ ਜਿਵੇਂ ਆਪਾਂ ਗੱਲ ਕਰ ਲਈਏ ਐਕਸਾਈਜ਼ ਇੰਸਪੈਕਟਰ ਦੀ, ਉੱਥੇ ਮੋਸਟਲੀ ਜਿਹੜੀ ਗ੍ਰੈਜੂਏਸ਼ਨ ਹੀ ਜਿਹੜੀ ਡਿਮਾਂਡ ਕੀਤੀ ਜਾਂਦੀ ਹੈ। ਬਾਕੀ ਜਿਹੜੀ ਦੂਸਰੇ ਪੋਸਟਾਂ ਉਹਦੇ ਵਿੱਚ ਜਿਵੇਂ ਕੁਆਲੀਫਿਕੇਸ਼ਨ ਆਈ ਆਪਾਂ ਤੁਹਾਨੂੰ ਇਸੇ ਚੈਨਲ ਤੇ ਅਪਡੇਟ ਕਰ ਦਾਂਗੇ। ਬਾਕੀ ਐਕਸਾਈਜ਼ ਇੰਸਪੈਕਟਰ ਲਈ ਗ੍ਰੈਜੂਏਸ਼ਨ ਹੀ ਡਿਮਾਂਡ ਕੀਤੀ ਜਾਂਦੀ ਹੈ। ਅਗਰ ਏਜ ਲਿਮਿਟ ਦੀ ਗੱਲ ਕਰ ਲਈਏ ਤਾਂ ਮੋਸਟਲੀ ਜਿਹੜੇ ਪੰਜਾਬ ਦੇ ਜਿਹੜੇ ਜਿੰਨੇ ਵੀ ਐਗਜ਼ਾਮਸ ਹੁੰਦੇ ਨੇ ਜਾਂ ਪੰਜਾਬ ਦੇ ਜਿੰਨੀਆਂ ਵੀ ਜੋਬਸ ਆਊਟ ਹੁੰਦੀਆਂ ਨੇ ਉਹਨਾਂ ਲਈ ਮੋਸਟਲੀ 18 ਤੋਂ 37 ਸਾਲ ਦੀ ਹੀ ਏਜ ਰਹਿੰਦੀ ਹੈ। ਤੇ ਐਕਸਾਈਜ਼ ਇੰਸਪੈਕਟਰ ਲਈ ਉਮੀਦ ਹੈ 18 ਤੋਂ 37 ਸਾਲ ਦੀ ਹੀ ਏਜ ਹੋਏਗੀ। ਬਾਕੀ ਪੋਸਟ ਲਈ ਜਿਵੇਂ ਡਿਟੇਲ ਨੋਟੀਫਿਕੇਸ਼ਨ ਆਉਂਦਾ ਆਪਾਂ ਤੁਹਾਨੂੰ ਇਸੇ ਚੈਨਲ 'ਤੇ ਉਸਦੀ ਡਿਟੇਲ ਇਨਫੋਰਮੇਸ਼ਨ ਪ੍ਰੋਵਾਈਡ ਕਰਾਂਗੇ। ਭਰਨਾ ਕਦੋਂ ਤੋਂ ਸ਼ੁਰੂ ਹੋਏਗਾ ਜੀ? 21 ਮਈ ਤੋਂ ਲੈ ਕੇ 15/6/2021 ਯਾਨੀ ਕਿ 15 ਜੂਨ ਸ਼ਾਮ 5 ਵਜੇ ਤੱਕ ਹੈ। ਤੇ ਨਾਲ ਹੀ ਤੁਸੀਂ ਆਪਣੀ ਪ੍ਰੈਪਰੇਸ਼ਨ ਵੀ ਸ਼ੁਰੂ ਕਰ ਸਕਦੇ ਹੋ, ਕਿਉਂਕਿ ਜਿਹੜੇ ਸਾਰੇ ਐਗਜ਼ਾਮਸ ਹੈਗੇ ਜਿੰਨੇ ਵੀ ਪੋਸਟ ਆਊਟ ਹੋਈਆਂ ਉਹਨਾਂ ਦੇ ਐਗਜ਼ਾਮਸ ਵੀ ਜਦ ਹੀ ਕੋਵਿਡ ਖਤਮ ਹੋਇਆ ਤਾਂ ਨਾਲ ਹੀ ਸਾਰੇ ਐਗਜ਼ਾਮਸ ਜਿਹੜੇ ਆ ਉਹ ਲਏ ਜਾਣਗੇ। ਦੇਖ ਸਕਦੇ ਹੋ ਇਹ ਨਿਊਜ਼ ਦ ਟ੍ਰਿਬਿਊਨ ਦੇ ਵਿੱਚ ਅੱਜ ਹੀ ਤਾਂ ਆਫੀਸ਼ੀਅਲ ਨਿਊਜ਼ ਹੈਗੀ ਹੈ ਜੀ। ਬਾਕੀ ਡਿਟੇਲ ਨੋਟੀਫਿਕੇਸ਼ਨ ਜਦੋਂ ਵੀ ਆਉਂਦਾ ਆਪਾਂ ਤੁਹਾਨੂੰ ਇਸ ਚੈਨਲ ਤੇ ਪ੍ਰੋਵਾਈਡ ਕਰ ਦਾਂਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀ ਲੇਟੈਸਟ ਵੀਡੀਓ ਦੀ ਅਪਡੇਟ ਟਾਈਮ ਸਿਰ ਤੇ ਸਭ ਤੋਂ ਪਹਿਲਾਂ ਮਿਲੇਗੀ। ਫੇਸਬੁੱਕ ਔਰ ਟੈਲੀਗ੍ਰਾਮ ਤੇ ਵੀ ਤੁਸੀਂ ਫੋਲੋ ਕਰ ਸਕਦੇ ਹੋ, ਉਸਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ ਮਿਲ ਜਾਏਗਾ। ਥੈਂਕ ਯੂ।